ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ 3 ਦਿਨਾ ਹੜਤਾਲ ਸ਼ੁਰੂ ਕਰਦੇ ਹੋਏ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਉੱਥੇ ਹੀ ਰੋਡਵੇਜ਼ ਦੀਆਂ ਬੱਸਾਂ ਨਾ ਚੱਲਣ ਦੇ ਕਾਰਨ ਸਵਾਰੀਆਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਸਵਾਰੀਆਂ ਨੂੰ ਇੰਨਾ ਖੱਜਲ ਖੁਆਰ ਹੋਣਾ ਪੈ ਰਿਹਾ ਕਿ ਉਹ ਕਈ ਘੰਟਿਆਂ ਤੋਂ ਬੱਸ ਅੱਡਿਆਂ ਦੇ ਉੱਪਰ ਬੈਠੀਆਂ ਇੰਤਜ਼ਾਰ ਕਰ ਰਹੀਆਂ ਨੇ। ਸਾਡਾ ਪਿੰਡ ਸੋਥਾ ਜੀ, ਠੀਕ ਹੈ, ਅਸੀਂ ਇਹ ਦਿਹਾੜੀਦਾਰ ਹੈਗੇ ਹਾਂ ਅਤੇ ਅਸੀਂ ਵੀ ਨਿੱਤ ਸਾਨੂੰ ਨਾ ਵੀ ਮਹਿੰਗਾਈ ਬਹੁਤ ਹੋ ਚੁੱਕੀ ਆ ਅਤੇ ਅਸੀਂ ਨਾ ਵੀ ਕਿਰਾਇਆ ਸਾਨੂੰ ਬਹੁਤ ਵੀ ਮੁਸ਼ਕਲ ਨਾਲ ਮਿਲਦਾ। ਕਿਉਂ? ਹਾਂਜੀ, ਸਾਨੂੰ ਰੋਡ ਵੇਲੇ ਦੀ ਹੈ। ਹੁਣ ਨਾ ਮੈਨੂੰ 2 ਘੰਟੇ ਹੋ ਗਏ ਇੱਥੇ ਬੈਠੀ ਨੂੰ ਵੇਟ ਕਰਦੀ ਨੂੰ, ਪਰ ਹੁਣ ਕਿਰਾਇਆ ਵੀ ਹੈ ਨਹੀਂ ਮੇਰੇ ਕੋਲ। ਜੇ ਹੁਣ ਉਹ ਆਊਗੀ ਤਾਂ ਅਸੀਂ ਉਹਦੇ 'ਤੇ ਜਾਵਾਂਗੇ, ਨਹੀਂ ਅਸੀਂ ਪਰੇਸ਼ਾਨ ਹੋ ਹੀ ਜਾਂਦੇ ਜੀ। ਤੁਸੀਂ ਅੱਜ ਪਿੰਡੋਂ ਮਿਹਨਤ ਨੀ ਜਿੰਨਾ ਖਰਚਾ ਹੋ ਜਾਂਦਾ, ਠੀਕ ਹੈ ਜੀ। ਹੁਣ ਇੱਕ ਕੱਲਾ ਜਣਾ ਕਮਾਉਣ ਵਾਲਾ, ਉਹਨੂੰ ਵੀ ਅਸੀਂ ਆਪਦੇ ਆਦਮੀ ਨੂੰ ਕਿਵੇਂ ਨਿੱਤ ਕਹਿ ਦੇਈਏ ਵੀ ਸਾਨੂੰ ਪੈਸੇ ਲਿਆ ਕੇ ਦਿਓ। ਸਾਨੂੰ ਹੋ ਗਏ ਘੰਟਾ ਡੇਢ ਕੁ ਬੈਠੇ ਨੂੰ, ਪਹਿਲਾਂ ਮਲੋਟ ਬੈਠੇ ਰਹੇ, ਉੱਥੇ ਨੀ ਬੱਸ ਆਈ, ਉੱਥੇ ਕਹਿੰਦੇ ਆਉਣੀ ਨਹੀਂ ਬੱਸ, ਡਰਾਉਂਦੇ ਡਰਾਉਂਦੇ ਰਹੇ, ਫਿਰ ਆ ਗਈ ਬੱਸ 2 ਘੰਟਿਆਂ ਨੂੰ, ਉਦੋਂ ਫਿਰ ਇੱਥੇ ਹੈ ਨਹੀਂ ਬੱਸ। ਹੁਣ 2-1.5 ਘੰਟਾ ਹੋ ਗਿਆ ਇੱਥੇ ਬੈਠੇ ਨੂੰ, ਹੁਣ ਪੈਸੇ ਆਉਣ ਤਾਂ ਚੱਲ ਭਰ ਕੇ ਬੰਦਾ ਵਗ ਜਾਂਦਾ, ਗਰੀਬ ਬੰਦੇ ਆ, ਕਿਤੇ ਦਿਹਾੜੀ ਇੱਥੇ ਆਉਂਦੀ ਕਿਤੇ ਨਹੀਂ ਆਉਂਦੀ, ਕੀ ਕਰੀਏ, ਬਹੁਤ ਔਖਾ ਆ ਕੰਮ। ਹੁਣ ਪੈਸਾ ਹੋਵੇ ਤਾਂ ਬੰਦਾ ਇਹਨੂੰ ਥੋੜ੍ਹਾ ਡੀਕਦਾ, ਹੁਣ ਸਰਕਾਰੀ ਨੂੰ ਬੱਸਾਂ 'ਤੇ ਬਹਿ ਜਾਂਦਾ ਬੰਦਾ, ਕਿਰਾਇਆ ਹੋਵੇ ਤਾਂ, ਹੁਣ ਕਿਰਾਇਆ ਨਾ ਹੋਵੇ ਤਾਂ ਹੁਣ ਕੀ ਕਰੇ ਬੰਦਾ ਗਰੀਬ। ਅੱਜ ਤਾਰੇ ਲਾਉਣਾ ਚਾਹੀਦਾ ਕਿਰਾਇਆ, ਲੱਗਣਾ ਚਾਹੀਦਾ ਕਿਰਾਇਆ, ਬੁੜੀਆਂ ਆਪੇ ਜਾਣ ਜਿਹੜੀਆਂ ਕਿਰਾਇਆ ਲਾ ਕੇ ਜਾਣ ਜੀ। ਅੱਜ ਬਸ ਉਹੀ ਕਹਿਣਾ ਚਾਹ ਰਹੇ ਹਾਂ ਕਿ ਅੱਜ ਸਾਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਬਸਿਸ ਬੰਦ ਹੋਣ ਕਰਕੇ ਸਾਰਿਆਂ ਨੂੰ ਦਿੱਕਤ ਆ ਰਹੀ ਹੈ। ਉੱਥੇ ਹੀ ਦੂਜੇ ਪਾਸੇ ਨਿੱਜੀ ਬੱਸ ਆਪਰੇਟਰਾਂ ਦੇ ਵੱਲੋਂ ਵੀ ਸਰਕਾਰ ਨੂੰ ਖਾਸ ਅਪੀਲ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਸੀ ਕਿ ਜਿਸ ਤਰ੍ਹਾਂ ਕਿ ਪੰਜਾਬ ਰੋਡਵੇਜ਼ ਦੇ ਵਿੱਚ ਮਹਿਲਾਵਾਂ ਦਾ ਮੁਫਤ ਸਫ਼ਰ ਕੀਤਾ ਗਿਆ ਤਾਂ ਉਸੇ ਤਰ੍ਹਾਂ ਹੀ ਸਰਕਾਰ ਉਹਨਾਂ ਨੂੰ ਪੈਸੇ ਦੇਵੇ ਤਾਂ ਉਹ ਵੀ ਆਪਣੀਆਂ ਬੱਸਾਂ ਦੇ ਵਿੱਚ ਉਹਨਾਂ ਨੂੰ ਮੁਫਤ ਸਫ਼ਰ ਕਰਵਾਉਣਗੇ। ਜਿਵੇਂ ਮਤਲਬ ਸਾਡੇ ਤਾਂ ਇਹ ਵੀ ਦਿੱਕਤ ਆ, ਹੁਣ ਲੇਡੀਜ਼ ਆ ਬੈਠੀਆਂ, ਆਹ 300 ਲੇਡੀਜ਼ ਬੈਠੀ ਆ, ਇਹ ਮਤਲਬ ਰੋਡਵੇ ਬੱਸ ਡਿੱਕੀ ਜਾਂਦੀ ਆ, ਬਿਲ ਉਹ ਰੋਡਵੇ ਬੱਸ 'ਤੇ ਚੜ੍ਹਨਾ ਪਲਾ 2 ਘੰਟੇ ਬੈਠਣੇ, 4 ਘੰਟੇ ਬੈਠਣੇ, ਅਤੇ ਪ੍ਰਾਈਵੇਟ ਵਾਲੇ ਵਿਚਾਰੇ ਉਹ ਵਿਹਲੇ ਤੁਰੇ ਫਿਰਦੇ ਆ, ਬੱਸਾਂ ਖਾਲੀ ਤੁਰੇ ਫਿਰਦੀਆਂ, ਕੋਈ ਦਿੱਕਤ ਕੋਈ ਪ੍ਰੋਬਲਮ ਨਹੀਂ ਆ ਰਹੀ ਆ। ਸਰਕਾਰ ਨੇ ਕੰਮ ਤਾਂ ਚੰਗਾ ਕੀਤਾ ਪਰ ਬੇਰੁਜ਼ਗਾਰੀ ਵਧਾ ਤੀ ਲੋਕਾਂ ਦੀ, ਬੁੜੀਆਂ ਦੀ। ਜੀ ਅਸੀਂ ਜਿੰਨੇ ਪੈਸੇ ਸਨ, ਜਿਵੇਂ ਪੈਸਾ ਇਹਨਾਂ ਨੂੰ ਵਸਦੇ ਨੇ, ਸਾਡੇ ਟਿਕਟਾਂ ਕੱਢਾਂਗੇ ਸਰਕਾਰ ਦੀਆਂ, ਅਸੀਂ ਸਰਕਾਰ ਤੋਂ ਪੈ ਲਵਾਂਗੇ। ਪਰੇਸ਼ਾਨੀ ਸਾਡਾ ਚੜ੍ਹਦਾ ਨਹੀਂ ਕੋਈ, ਆ ਬੈਠੇ ਜੀ ਬੱਸਾਂ ਖਾਲੀ ਤੁਰੀਆਂ ਫਿਰਦੀਆਂ। ਨੁਕਸਾਨ ਵਾਧੂ ਨੁਕਸਾਨ ਹੀ, ਇੱਥੇ ਸਵਾਰੀ ਘੱਟ ਗਈ, ਇੱਥੇ ਬੱਸ ਪ੍ਰਾਈਵੇਟ 10-15 ਸਵਾਰੀਆਂ ਚੜ੍ਹਦੀਆਂ, ਇਹ ਭਰੀਆਂ ਫਿਰਦੀਆਂ, ਇਹਦੇ 1.5-1.5 ਸਵਾਰੀ ਚੜ੍ਹ ਜਾਂਦੀ ਆ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੀ ਫ੍ਰੀ ਸਰਵਿਸ ਸੇਵਾ ਨਾ, ਇਹ ਲੋੜਵੰਦ ਨੂੰ ਮਿਲਣੀ ਚਾਹੀਦੀ। ਜੇ ਕੋਈ ਲੋੜਵੰਦ ਹੈ ਤਾਂ ਉਹਨੂੰ, ਇਹ ਨਹੀਂ ਹੈ ਵੀ ਟੀਚਰਾਂ ਨੂੰ ਜੋ ਰੋਜ਼ 70-70 ਹਜ਼ਾਰ ਰੁਪਇਆ ਲੈਂਦੇ ਹਰ ਇੱਕ ਦੀ ਟਿਕਟ ਮਾਫ਼ ਹੋ, ਇਸ ਕਰਕੇ ਰੋਡ ਵਿੱਚ ਘਾਟੇ ਜਾ ਰਹੀ ਹੈ, ਇਸੇ ਕਾਰਨ ਕਰਕੇ ਹੜਤਾਲ ਕੀਤੀ, ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਰੋਡ ਵਿੱਚ, ਆਧਾਰ ਕਾਰਡ ਚਾਲੂ ਹੋਣਾ ਚਾਹੀਦਾ। ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਪ੍ਰਾਈਵੇਟ ਬੱਸ ਡਾਇਰੈਕਟਰ ਹੋ, ਹਾਂਜੀ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀਆਂ ਬੱਸਾਂ ਨੂੰ ਕੀ ਹੋ ਰਿਹਾ? ਸਾਡਾ ਕੀ ਹੋ ਰਿਹਾ, ਸਾਡਾ ਬੁਰਾ ਹਾਲ ਹੋ ਰਿਹਾ ਜੀ, ਇਹਦੇ ਵਿੱਚ ਸਾਡੀਆਂ ਬੱਸਾਂ ਦਾ ਟੈਕਸ ਨਹੀਂ ਪੂਰਾ ਹੋ ਰਿਹਾ, ਤੇਲ ਨਹੀਂ ਪੂਰਾ ਹੋ ਰਿਹਾ, ਰੋਡਵੇਜ਼ ਨੂੰ ਤਨਖਾਹ ਨਹੀਂ ਮਿਲ ਰਹੀ, ਉਹ ਵੀ ਇਸੇ ਕਰਕੇ ਹੜਤਾਲ ਕਰੀ ਬੈਠੇ ਰੋਡਵੇਜ਼ ਵਾਲੇ। ਅਸੀਂ ਤਾਂ ਕਹਿੰਦੇ ਵੀ ਹੜਤਾਲ ਵੀ ਖੁੱਲ੍ਹਣੀ ਚਾਹੀਦੀ ਆ, ਆਧਾਰ ਕਾਰਡ ਵੀ ਬੰਦ ਹੋਣਾ ਚਾਹੀਦਾ। ਜਾਣਕਾਰੀ ਦੱਸਦੀ ਕਿ ਕੰਟਰੈਕਟ ਵਰਕਰ ਉਹਨਾਂ ਨੂੰ ਪੱਕਾ ਕਰਨ ਅਤੇ ਕਈ ਹੋਰ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਤੇ ਹੜਤਾਲ ਕਰਦੇ ਆ ਰਹੇ ਨੇ। ਹਾਲਾਂਕਿ ਯੂਨੀਅਨ ਆਗੂਆਂ ਦੀ ਟਰਾਂਸਪੋਰਟ ਮੰਤਰੀ ਅਤੇ ਟਰਾਂਸਪੋਰਟ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਨਾਲ ਕਈ ਵਾਰ ਬੈਠਕ ਵੀ ਹੋ ਚੁੱਕੀ ਹੈ, ਪਰ ਕੋਈ ਸਹਿਮਤੀ ਨਾ ਬਣ ਸਕਣ ਕਾਰਨ ਯੂਨੀਅਨ 3 ਦਿਨਾਂ ਦੀ ਹੜਤਾਲ ਤੇ ਚਲੀ ਗਈ ਹੈ, ਜਿਸ ਦਾ ਕਿ ਖਾਮਿਆਜ਼ਾ ਸਵਾਰੀਆਂ ਨੂੰ ਵੀ ਭੁਗਤਣਾ ਪੈ ਰਿਹਾ ਹੈ ਤੇ ਖਾਸ ਕਰਕੇ ਉਹਨਾਂ ਮਹਿਲਾਵਾਂ ਨੂੰ ਜਿਹੜੀਆਂ ਕਿ ਸਰਕਾਰੀ ਬੱਸਾਂ ਵਿੱਚ ਫ੍ਰੀ ਸਫ਼ਰ ਦੀ ਸਹੂਲਤ ਦਾ ਫਾਇਦਾ ਲੈ ਰਹੀਆਂ ਨੇ, ਉਹਨਾਂ ਨੂੰ ਪ੍ਰਾਈਵੇਟ ਬੱਸਾਂ ਵਿੱਚ ਕਿਰਾਇਆ ਦੇਣਾ ਪੈ ਰਿਹਾ। ਜਗਬਾਣੀ ਟੀਵੀ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ AH ਟੁੱਡੀ ਦੀ ਰਿਪੋਰਟ।